ਕੱਟੀ ਗਈ ਸੀ ਇਸ ਤਰ੍ਹਾਂ ਹੀ ਮੁੰਜੀ ਜਿਸ ਵਕਤ ਅਸੀਂ ਪੜ੍ਹਦੇ ਹੁੰਦੇ ਸਾਂ ਨਾ ਭਾਜੀ ਉਸ ਵਕਤ ਸਾਡੇ ਜਿਹੜਾ ਨਾ ਨਾਲ ਜ਼ਿਮੀਦਾਰ ਜਾਨਵਰਾਂ ਦੇ ਪੱਠੇ ਵੀ ਬਣਾਉਣੇ ਵੱਢਣੇ ਵੀ ਕੱਟਣੇ ਵੀ ਮੂੰਜੀ ਵੀ ਵੱਢਣੀ ਕਣਕ ਵੀ ਵੱਢਣੀ ਹਾਂਜੀ ਫਿਰ ਉਸ ਤੋਂ ਬਾਅਦ ਜਿਹੜੀ ਜੋ ਡਿਊਟੀ ਸ਼ੁਰੂ ਹੋ ਗਈ ਇਹਨਾਂ ਨੇ ਰੁਜ਼ਗਾਰ ਲਗਾ ਦਿੱਤਾ ਉਸ ਤੋਂ ਬਾਅਦ ਵੀ ਜਿਹੜੇ ਨਾ ਫਿਰ ਉਹ ਇਸ ਤਰ੍ਹਾਂ ਸਾਰੇ ਕੰਮ ਕਰਦੇ ਅੱਛਾ ਉਸ ਵਕਤ ਜੀ ਜੀ ਸਾਡੇ ਪਤਾ ਕੀ ਕਰਦੇ ਹੁੰਦੇ ਸੀ ਸਾਡੇ ਉਹ ਮਿੱਟੀ ਦੀ ਜਿਹੜੀ ਹੈ ਨਾ ਉਹ ਬਣਾ ਲੈਂਦੇ ਹੁੰਦੇ ਜੀ ਫੁਰਲੀ ਟੈਪ ਉਹਨੂੰ ਹੈਂ ਹਾਂ ਪਹਿਲੇ ਖੁਰਲੀ ਜੀ ਮਿੱਟੀ ਦੀ ਬਣਾਉਂਦੇ ਸੀ ਅਤੇ ਉਹਦੇ ਉੱਤੇ ਝਾੜਦੇ ਰਹਿੰਦੇ ਸੀ ਫਿਰ ਜਦੀਦ ਥੋੜ੍ਹਾ ਜਿਹਾ ਦੌਰ ਆ ਗਿਆ ਕਿ ਡਰੰਮ ਲਿਆ ਕੇ ਰੱਖ ਲਏ ਉਹ ਡਰੰਮ ਦੇ ਉੱਤੇ ਮੂੰਜੀ ਜਿਹੜਾ ਫੜਦੇ ਹੁੰਦੇ ਸੀ ਹਾਂਜੀ ਫਿਰ ਜਨਾਬ ਉਸ ਤੋਂ ਬਾਅਦ ਕੀ ਹੈ ਫਿਰ ਜਿਹਦੇ ਕੋਲ ਲਾਗੇ ਵੀ ਉਹ ਡੇਰੇ ਦੇ ਲੱਕੜ ਵਗੈਰਾ ਹੁੰਦੀ ਸੀ ਉਹ ਡੇਰੇ ਤੋਂ ਲੱਕੜ ਲਿਆ ਕੇ ਅਤੇ ਜਨਾਬ ਉਹ ਆਪਣਾ ਉਹਦੇ 'ਤੇ ਮੂੰਜੀ ਜਿਹੜੀ ਹੈ ਨਾ ਉਹ ਫੜੀ ਜਾਂਦੀ ਹਾਂਜੀ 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 ਹੁਣ ਜੰਗਲੇ ਬਣ ਗਏ ਨੇ ਬਸ ਉਹ ਜਿੱਦੇ ਤਾਂ ਆ ਰਹੀ ਆਸਤਾ ਆਸਤਾ ਫਿਰ ਮਸ਼ੀਨਾਂ ਆ ਗਈਆਂ ਦਿਹਾਨ ਕੀ ਛਿੜਾਈ ਕੇ ਬਾਅਦ ਇਹ ਦਿਹਾਨ ਕਾ ਜੋ ਪੂਸਾ ਹੈ ਮੂੰਜੀ ਕਾ ਇਹ ਫਿਰ ਕਿਸਾਨ ਇਸੀ ਤਰ੍ਹਾਂ ਆਪਣੀ ਰੇੜੀਆਂ ਵਗੈਰਾ ਉੱਤੇ ਜਾਨਵਰਾਂ 'ਤੇ ਲਾਦ ਕੇ ਤੋਂ ਲੈ ਜਾਂਦੇ ਹੈ ਨੈਕਸਟ ਮਰਹਲਾ ਅੱਗੇ ਦਿਖਾਉਂਦੇ ਹਾਂ ਗੁੱਡ ਬਾਏ ਪੰਜਾਬ ਕੇ ਦਿਹਾਤ ਮੇਂ ਬਹੁਤ ਜਗ੍ਹਾ ਅਬ ਵੀ ਐਸਾ ਹੀ ਚੱਲ ਰਹਾ ਹੈ ਕਿ ਖਵਾਤੀਨ ਯਾ ਮਰਦ ਦੂਸਰੋਂ ਕੀ ਫਸਲ ਕੀ ਕਟਾਈ ਕਰਤੇ ਹੈ ਉਜਰਤ ਕੇ ਤੌਰ ਪਰ ਔਰ ਯੇ ਕਮਾਲ ਹੈ ਕਿ ਮਾਂ ਬਾਪ ਆਪਣੇ ਬੱਚੋਂ ਕੋ ਸਾਥ ਲੈ ਕਰ ਆਏ ਹੋਏ ਹੈ ਯੇ ਮਾਂ ਜੀ ਉਮਰ ਕੇ ਇਸ ਸਮੇਂ ਵੀ ਯੇ ਦਾਨੇ ਜਬ ਜ਼ਿਮੀਦਾਰ ਲੈ ਜਾਤਾ ਹੈ ਤੋ ਉਸਕੇ ਬਾਅਦ ਯੇ ਕੁਛ ਭੂਸਾ ਬਚ ਜਾਤਾ ਹੈ ਉਸਮੇ ਸੇ ਯੇ ਦਾਨੇ ਫਿਰ ਅਲੱਗ ਕਰਤੇ ਹੈ ਸ਼ਾਮ ਵੀ ਹੋਣੇ ਵਾਲੀ ਹੈ ਔਰ ਇਸ ਉਮਰ ਮੇਂ ਆਪਣੇ ਬੱਚੋਂ ਕੀ ਰੋਜ਼ੀ ਕਾ ਵੀ ਖਿਆਲ ਹੈ ਕੈਸਾ ਮੁਕੱਦਸ ਰਿਸ਼ਤਾ ਹੈ ਮਾਂ ਕਾ ਆਪ ਜਾਨਵਰੋਂ ਕੋ ਹੀ ਦੇਖ ਲੇ ਛੋਟੇ ਛੋਟੇ ਜਾਨਵਰ ਬੱਚੋਂ ਕੇ ਲੀਏ ਉਨਕੇ ਖੁਰਾਕ ਲੈ ਕੇ ਜਾਤੇ ਹੈ ਔਰ ਖੁਦ ਬਸ ਔਕਾਤ ਭੁੱਖੇ ਰਹਿ ਜਾਤੇ ਹੈ ਤੋ ਇਸੀ ਤਰ੍ਹਾਂ ਯੇ ਮਾਂ ਜੀ ਵੀ ਪਹਿਲੇ ਹਿਚਕਿਚਾ ਰਹੀ ਥੀ ਕਿ ਮੈਨੇ ਬੇਟੇ ਬਾਤ ਨਹੀਂ ਕਰਨਾ ਚਾਹਤੀ ਤੋ ਫਿਰ ਇਹਨੇ ਹਮਨੇ ਤਸੱਲੀ ਦੀ ਮਾਂ ਜੀ ਐਸੀ ਕੋਈ ਬਾਤ ਨਹੀਂ ਆਪ ਬਾਤ ਕਰੇ ਤੋ ਕਮਾਲ ਹੈ ਮਾਂ ਕੇ ਰਿਸ਼ਤੇ ਪਰ ਅੱਲਾ ਤਾਲਾ ਇਸ ਮਾਂ ਕੋ ਸਿਹਤ ਵਾਲੀ ਜ਼ਿੰਦਗੀ ਮੇਂ ਬਰਕਤ ਦੇ ਅੱਲਾ ਇਸੇ ਸਿਹਤ ਦੇ ਤੋ ਨਾਜ਼ਰੀਨ ਸ਼ਾਮ ਹੋਣੇ ਵਾਲੀ ਹੈ ਸੂਰਜ ਗਰੂਬ ਹੋ ਰਿਹਾ ਤੋ ਸਾਹਮਣੇ ਮੇਰੇ ਬਾਂਝੇ ਮੇਰਾ ਇੰਤਜ਼ਾਰ ਕਰ ਰਹੇ ਹੈ ਅਗਰ ਹਮਾਰੀ ਇਹ ਵੀਡੀਓ ਆਪਕੋ ਪਸੰਦ ਆਈ ਹੈ ਆਪਸੇ ਇਲਤਮਾਸ ਹੈ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇ ਬੈਲ ਆਈਕਨ ਕੋ ਪ੍ਰੈਸ ਕਰੇ ਤਾਂ ਕਿ ਆਉਣ ਵਾਲੀ ਹਰ ਵੀਡੀਓ ਆਪ ਤੱਕ ਪਹੁੰਚਦੀ ਰਹੇ ਅੱਲਾ ਹਾਫਿਜ਼